ਜੀ ਵੈਲਕਮ ਬੈਕ ਹੈ ਜੀ ਆਪਣੇ ਇੱਕ ਹੋਰ ਬਲੌਗ ਦੇ ਵਿੱਚ। ਕਾਫੀ ਦਿਨਾਂ ਦਾ ਬਲੌਗ ਜਿਹੜਾ ਹੈਗਾ ਨਾ ਬਣਿਆ ਨਹੀਂ ਸੀਗਾ, ਬਸ ਟਾਈਮ ਨਹੀਂ ਲੱਗਿਆ ਅਤੇ ਮੈਂ ਕਿਹਾ ਚੱਲ ਅੱਜ ਵਿਹਲੇ ਸੀ ਬਣਾ ਲਈਏ ਬਲੌਗ। ਅਤੇ ਆਪਾਂ ਅੱਜ ਹੈਗੇ ਹਾਂ ਲੋਕਲ ਕੰਮ ਕਰੀ ਜਾਂਦੇ ਹਾਂ ਅਤੇ ਲੋਡ ਲਾਉਣ ਆਇਆ ਜੀ ਆਪਾਂ, ਲੋਡ ਲਾ ਕੇ ਇਹਦੇ ਮੁੜ ਕੇ ਆਪਾਂ ਚੱਲਾਂਗੇ। ਨੌਕ ਆਪਾਂ ਨੂੰ ਉਹਨਾਂ ਨੇ ਦੇ ਦਿੱਤੀ ਆ, ਨੌਕ ਤੋਂ ਬਾਅਦ ਮੁੜ ਕੇ ਆਪਾਂ ਇੱਥੇ ਲਾ ਕੇ ਅਤੇ ਬਸ ਲਾ ਕੇ ਦਾ ਟ੍ਰੇਲਰ ਹਿੱਲਣ ਲੱਗ ਗਿਆ, ਲਾਉਣ ਲੱਗ ਗਿਆ। ਚਲੋ ਬਾਹਲੀਆਂ ਨਹੀਂ ਗੱਲਾਂ ਕਰਦੇ ਅਤੇ ਕਰਦੇ ਇੱਥੋਂ ਸਟਾਰਟ ਅਤੇ ਦੇਖਦੇ ਅੱਜ ਕਿੱਥੇ ਕਿੱਥੇ ਜਾਣਾ ਅਤੇ ਕੀ ਕਰਨਾ ਅਤੇ ਦੇਖਦੇ ਰਹੋ ਵਲੌਗ ਨੂੰ ਅਤੇ ਪਰ ਲਾਈਕ ਅਤੇ ਸ਼ੇਅਰ ਕਰਨਾ ਰੱਬ। मैं खड़े खड़े ट्रक की सफाई कर लगे, वैसे मैं यार ट्रक ना मेरी आदत ही यार, मैं थोड़ा जहा है सफाई का शौक, मैं ट्रक नीट से क्लीन ही रखता जो कि टाइम मिल जाता ना पॉलिश वगैरह कर ली जा मैं माड़ा मोटा जिदा है ना हवा हुआ मार के जी माड़ी मोटी मिट्टी हैगी क्ड ली दी है नाले तो इदा है वेले का टाइम नहीं लगता बंदे का। तो बाकी यार जिते आप सारा दिन है इतने अभी साडा तो अ घर आ वो सामने अपना ऑफिस हैगा तो आ मगर अपना घर हैगा है ना, दोनों चीज़ा साढ़िया वो ट्रक के बच्चे ही आ वर्क प्लेस भी तो जिते अभी सोना करना किसी दिन मैं कराऊंगा ट्रक का पूरा टूर है ना, तो बच्च की होंगे ज़्यादातर तो जोड़े मेरे वीर पता है ना ब्लॉग देते ही रेंदे तो पर फिर भी चलो घेरा मैं दिखाऊँगा आप कि सारा कुछ सैटिंग करके रखा हुआ है। तो वह अपने रखिया स्पैशल आप इधरों नहीं चढ़ी दा इधरों आप एन जमा क्लीन रखी दा वो अपन चप्पल पगिया तो आप पा के चलाने तो इधर दी नहीं मैं चढ़ता है क्योंकि नहीं तो है ना उत्थे मिट्टी मुट्टी सारा कुछ जमी जाता रहा इतने जोड़ा है आप इधर दी चढ़ी दे अपनी रखी आ लिया के एक प्लेस सलेट जी है ना बिचों पानी पूनी क्यों स्नूह करके पानी बहुत ज़्यादा बच आ शूआ ना लग लग के तो अपना जोड़ा है इधरले पास थोड़ा बहुत ट्रक लिबड़ा सारा मैट मूट अपने बिठाया वधिया किसी दिन कराऊंगा ट्रक का ब्लॉग थोड़ा है ना सारा बिचों की हिसाब किताब होंगे तो हम खड़े से मैं चल के रख क्लीन कर लिया देखो माड़ी मोटी मिट्टी हैगी ना साफ हो जाता। तो आप आए हुए अच्छे सैसको की यार्ड के लोड ला इतने हैगा इन्हों का खाण पीन वाला समान जिम्मे स्टोर अगे ना डिलीवर कर दिया सैसको ये थोड़ा जहा टाइम ज़्यादा लाने लाने तो पर अज गेड़ा नहीं सीगा चलो लाउन आ गए। तो वह मेरा सामने एक वीर हैगा ट्रक आन हुक करी जाता ट्रेलर ड्रॉप करना है इतने तो आओ देखो सारे ट्रेलर खड़े सारे जिन्या फूड आइटम है ना सारिया इतें ही आ सैसको वाली तो इतों फिर अगे आपका जिदा भी है स्टोर ना वो पी वी एक्स वन सिद्धू मूसे वाला जिम्मे क्या पी वी एक्स वन देखो ट्रांसपोर्ट किसी ने खोली हुई भी है तो वो अपना चीना भाई आई जाता वो अनलोडिंग हुई जाती है तो उन्हें मेरे वीर ने ट्रेलर करता ड्रॉप तो ये अपना लगा हैपीटर बैल्ट तो चलो दिखाने अगे देखते हैं ट्रेलर वो सामने अपन बत्ती तो पता लग गया ना मैं दिखा देना शीशे में देखो बत्ती जगी जाती है रेड बत्ती जो अपनी अपन पिछे जाने की कोई लड़ नहीं है पेपर वर्क अपना दिता हुआ वा इतने बच बैठे अपन पता लग जाना जो उन्होंने बत्ती हरी करती इसका मतलब अपना ट्रेलर बंद हो गया तो पेपर वर्क अपना पिछे दिता हुआ उन्होंने साइन करके उत्थे रख दिया उतों आप जाके चक कई डॉक्टर के होंगे बत्तियां कई तो नहीं होंगे ये फिर आप बार बार ना पिछे जाके देखने की लड़ नहीं पीती तो आप जाके हरी हो गई तो पेपर चक लाने। हाँ जी फाइनली अपना दो घंटे के बाद लोड जोड़ा है लै गया तो हम आप जावे अंदर तो पेपर वर्क लियावे चक के बत्ती देखो दूजा कैमरा जी फाइनली दो घंटे बाद अपना लोड गया लै तो बत्ती देखो हरी हो गई फाइनली क्योंकि पहला लाल से हरी लाल होने लग गए मतलब लोड अपना लै गया तो हम आप जाना अंदर तो लियावे पेपर वर्क जी लोड अपना गया लिया पेपर वर्क अपन मिल गया तो साइन देख लीए करते हाँ जी साइन करते हैं हम आप जाना एक होर लोड चकन वो मेरे वीर का भी अनलोड हो गया वो ट्रक ने अपने वाली जगह पर लाना है आप हम ट्रक कट लीए उदू पहला थोड़ा एक होर चीज़ मैं दिखा भी ट्रक ना जो अनलोडिंग करते
ਫੇਰ ਕੀ ਕਰਨਾ ਪੈਂਦਾ ਉਹ ਲਾ ਦਿੰਦੇ ਓਟਾ ਜਾਂ ਸਿਸਟਮ ਬਣਾਇਆ ਵੀ ਟਰੱਕ ਗਾਹ ਨੂੰ ਨਾ ਰੁੜੇ ਥੱਲੇ ਜਿਹੜਾ ਹੈਗਾ ਦੇਖੋ ਥੱਲੇ ਗ੍ਰਿਪ ਬਣਾਉਣ ਨੂੰ ਨਾ ਪੱਤੀਆਂ ਜੀਆਂ ਲਾਈਆਂ ਹੋਈਆਂ ਹੋਈਆਂ ਅਤੇ ਹੁਣ ਆਪਾਂ ਆਹ ਕਰ ਦੇਣਾ ਪਾਸੇ ਇੱਥੋਂ ਫੜਨਾ ਇੱਥੋਂ ਕਰ ਦੇਣਾ ਪਾਸੇ ਅਤੇ ਹੁਣ ਆਪਾਂ ਚੱਲਣਾ ਦੂਜਾ ਮੋੜ ਚੱਕਣਾ ਅਤੇ ਸਾਹਮਣੇ ਦੇਖੋ ਬਾਜ ਬਾਜਾਂ ਵਾਲਾ ਪੁਲ ਵੱਜਦਾ ਜੀ ਇਹ ਅਤੇ ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਬੱਦਲ ਵਾਈ ਹੋਈ ਥੋੜ੍ਹਾ ਜਿਹਾ ਮੀਂਹ ਘੱਟ ਗਿਆ ਅਤੇ ਚਲੋ ਆਪਾਂ ਚੱਕਦੇ ਹੁਣ ਦੂਜਾ ਲੋੜ ਅਤੇ ਜੇ ਛੇਤੀ ਲੋੜ ਕਰਦਾ ਤਾਂ ਆਪਾਂ ਵਾਪਸ ਆ ਜਾਵਾਂਗੇ ਲੋਡ ਆਪਣਾ ਚੱਕਿਆ ਗਿਆ ਲੋਡ ਆਪਣਾ ਲੈ ਗਿਆ ਜੀ ਅਤੇ ਆ ਗਏ ਆਪਾਂ ਦੂਜੀ ਡਿਲੀਵਰੀ ਪੈਕ ਕਰਨ ਅਤੇ ਮੀਂਹ ਦੇਖੋ ਮੌਸਮ ਦੇਖੋ ਕਿੰਨਾ ਹੈਗਾ ਮੀਂਹ ਪਈ ਜਾਂਦਾ ਸਾਰਾ ਦਿਨ ਹੈਗਾ ਜਿਹੜਾ ਵੈਦਰ ਇੱਦਾਂ ਹੀ ਰਹਿਣਾ ਮੀਂਹ ਪਈ ਜਾਣਾ ਪਰ ਥਾਂ ਪੱਕਾ ਕਰਕੇ ਨਾ ਚੱਕੜ ਚੁੱਕੜ ਦੀ ਪ੍ਰੋਬਲਮ ਨਹੀਂ ਆਉਂਦੀ ਅਤੇ ਆਪਾਂ ਹੁਣ ਲਾ ਕੇ ਟਰੇਲਰ ਬੈਕ ਅਤੇ ਮੁੜ ਕੇ ਲੋਡ ਚੱਕਾਂਗੇ ਲੋਡ ਚੱਕ ਕੇ ਚੱਲਾਂਗੇ ਆਪਾਂ ਬਾਹਰ ਲੋਡ ਚੱਕਣਾ ਆ ਕੰਟੇਨਰ ਮੇਰੇ ਤੋਂ ਬਾਅਦ 'ਚ ਕਿਸੇ ਨੇ ਡਰੋਪ ਕੀਤਾ ਇੱਥੇ ਹੁਣ ਇਹਦੇ ਵਿੱਚੋਂ ਕੱਢ ਕੇ ਸਮਾਨ ਅਤੇ ਆਪਣੇ ਵਾਲੇ ਦੇ ਵਿੱਚ ਜਿਹੜਾ ਹੁਣ ਲੋਡ ਕਰੀ ਜਾਂਦੇ ਆ ਅਤੇ ਲਾਇਆ ਹੋਇਆ ਲਾਉਣਗੇ ਬਸ 15-20 ਮਿੰਟ ਇਹਨਾਂ ਨੇ ਲਾਉਣਿਆ ਹੋਰ ਫਿਰ ਲੋਡ ਹੋ ਜੂ ਇਹ ਆਪਣਾ ਸਿੱਧੂ ਮੂਸੇ ਵਾਲੇ ਉਸਤਾਦ ਦੀ ਆਪਾਂ ਉਦੋਂ ਫੋਟੋ ਕਢਾ ਕੇ ਲਾਈ ਸੀਗੀ ਇੱਕ ਮੇਰਾ ਇਰਾਦਾ ਹੈਗਾ ਪਰਲੇ ਪਾਸੇ ਵੀ ਲਾਉਣ ਦਾ ਇਰਾਦਾ ਹੈਗਾ ਕਹਿੰਦੇ ਪੈ ਗਏ ਜਿੰਦੜੀ ਨੂੰ ਅੱਥਰੇ ਝਮੇਲੇ ਨਹੀਂ ਜਾਗਦੇ ਰਾਤ ਲੰਘਦੀ ਥੱਲੇ ਆਪਣਾ ਪਿੰਡ ਦਾ ਨਾਂ ਲਿਖਿਆ ਹੋਇਆ ਲੋਕੋ ਅਤੇ ਆਹ ਆਪਾਂ ਸਿਨਰੀ ਬਣਵਾਈ ਸੀਗੀ ਦੇਖੋ ਇਹ ਮੈਨੂੰ ਸੋਹਣੀ ਲੱਗੀ ਸਿਨਰੀ ਹਿਰਨ ਮੈਂ ਕਿਸੇ ਦਿਨ ਲੱਗੀ ਦੇਖੀ ਸੀਗੀ ਉਹ ਤਿੱਤਰ ਬਾਜ ਧਣੇ ਗਏ ਤਿੱਤਰ ਤੁੱਤਰ ਉੱਡਦੇ ਪਏ ਆ ਦੇਖੋ ਉਹ ਨਾਲ ਇੱਕ ਡੋਗ ਅਤੇ ਉਹ ਜਿਹੜਾ ਹੈਗਾ ਰਫਲ ਵਾਲਾ ਹੈ ਨਾ ਬਈ ਉਹ ਮਾਰਦੇ ਦਿਖਾਇਆ ਇੱਦਾਂ ਕੁਛ ਸਿਨਰੀ ਉਹਨਾਂ ਨੇ ਬਣਾ ਕੇ ਦਿੱਤੀ ਆ ਤਾਂ ਮੈਨੂੰ ਸੋਹਣੀ ਲੱਗੀ ਸੀ ਤਾਂ ਜਾ ਕੇ ਮੈਂ ਬਣਵਾਈ ਇਹ ਅਤੇ ਉਸਤਾਦ ਦੀ ਫੋਟੋ ਤਾਂ ਹੈਗੀ ਹੈਗੀ ਆ ਤਾਂ ਬਹੁਤ ਫੋਟੋ ਚੱਲੀ ਸੀਗੀ ਆਈ ਥਿੰਕ ਨਾ ਗਾਣਾ ਸੀਗਾ ਲਾਸਟ ਵਾਲੇ ਸੀ ਲੈਵਲ ਗਾਣਾ ਉਹਦੇ ਵਿੱਚ ਪਾਈ ਹੋਈ ਸੀਗੀ ਆਹ ਆਪਣਾ ਜਿਹੜੀ ਟੀ ਸ਼ਰਟ ਸੀਗੀ ਅਤੇ ਲਾਸਟ ਫੋਟੋ ਹੀ ਸੀਗੀ ਅਤੇ ਹੱਥ ਦਾ ਸੈਟੇਲਾਈਟ ਵਾਲਾ ਮੋਬਾਈਲ ਜਿਹਦੇ 'ਚ ਕਹਿੰਦਾ ਸੀ ਮੈਂ ਸੈਟੇਲਾਈਟ ਵਾਲੇ ਮੋਬਾਈਲ ਨਾ ਕਰੋ ਕਾਰੋਬਾਰ ਨਹੀਂ ਤਾਂ ਮੀਂਹ ਦੇਖੋ ਕਿੰਨਾ ਪਈ ਜਾਂਦਾ ਆਹ ਮੈਂ ਵੀ ਭੱਜ ਗਿਆ ਪੱਗ ਪੁੱਗ ਨਾ ਪੱਗ ਜਿਹੜੀ ਹੈਗੀ ਮੇਰੀ ਦੇਖੋ ਭੱਜ ਗਈ ਅਤੇ ਮੈਂ ਕਿਹਾ ਚਲੋ ਮਾੜਾ ਜਿਹਾ ਨਾ ਬਾਹਰ ਹਵਾ ਜੀ ਲਈ ਜਾਵੇ ਕਿਉਂਕਿ ਤੜਕੇ ਤੋਂ ਨਾ ਮੈਂ ਟਰੱਕ ਦੇ ਵਿੱਚ ਹੀ ਫਿਰਦਾ ਪਹਿਲਾਂ ਲੋਡ ਲਾਉਣ ਗਿਆ ਸੀਗਾ ਉਹਨਾਂ ਨੇ 2 ਘੰਟੇ ਘੱਟੋ ਘੱਟ ਲਾ ਦਿੱਤੇ ਉਹਨਾਂ ਨੇ ਅਤੇ ਹੁਣ ਇੱਧਰੋਂ ਟ੍ਰੇਲਰ ਖਾਲੀ ਹੋ ਗਿਆ ਸੀਗਾ ਆਪਣਾ ਅਤੇ ਖਾਲੀ ਹੁਣ ਲੋਡ ਚੱਕ ਕੇ ਅਤੇ ਫਿਰ ਆਪਾਂ ਚਲੇ ਜਾਣਾ ਯਾਰਡ ਦੇ ਵਿੱਚ ਅਤੇ ਫਿਰ ਦੇਖਦੇ ਹਾਂ ਜੇ ਮਾੜਾ ਮੋਟਾ ਕੁਛ ਘਰੇ ਕਰਨ ਵਾਲਾ ਹੋਇਆ ਫਿਰ ਕਰ ਲਵਾਂਗੇ ਮੈਂ ਕਿਹਾ ਚਲੋ ਬਾਹਰ ਨਿਕਲ ਕੇ ਨਾਲੇ ਥੋੜ੍ਹਾ ਬਹੁਤ ਹੈ ਨਾ ਤੁਹਾਨੂੰ ਦਿਖਾ ਦਿੰਦੇ ਹਾਂ ਅਤੇ ਇੱਕ ਮੈਂ ਹੋਰ ਚੀਜ਼ ਤੁਹਾਨੂੰ ਦਿਖਾਉਣਾ ਚਲੋ ਬਾਕੀ ਜਿਹੜੇ ਹੈ ਨਾ ਬਲੌਗ ਦਿੰਦੇ ਆ ਜਿਹੜੇ ਇੱਥੇ ਰਹਿੰਦੇ ਉਹ ਤਾਂ ਦਿੰਦੇ ਰਹਿੰਦੇ ਆ ਚੱਲ ਜਿਹੜੇ ਹੈ ਨਾ ਆਸੇ ਪਾਸਿਓਂ ਆਊਟ ਆਫ ਕੰਟਰੀ ਬਲੌਗ ਦਿੰਦੇ ਆ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਹੈ ਨਾ ਇੱਥੇ ਇੱਦਾਂ ਹੈਗਾ ਖੁੱਲ੍ਹੇ ਦੇ ਵਿੱਚ ਨਹੀਂ ਲੋਡ ਰਹਿੰਦਾ ਜਿੱਦਾਂ ਦੇਖੋ ਡੋਰ ਬਣੇ ਹੁੰਦੇ ਇਹਨਾਂ ਨੂੰ ਡੋਰ ਵੀ ਕਹਿ ਦਿੰਦੇ ਆ ਇਹਨਾਂ ਨੂੰ ਡੌਕ ਵੀ ਕਹਿ ਦਿੰਦੇ ਆ ਇਹਨਾਂ ਨੂੰ ਇੱਥੇ ਦੇਖੋ ਆਹ ਨਾ ਟਰੱਕ ਇੱਥੇ ਬੈਕ ਲੱਗ ਜਾਂਦਾ ਜਿੱਦਾਂ ਇੱਕ ਆਹ ਹੈਗਾ ਇੱਕ ਆਹ ਹੈਗਾ ਆ ਉਹ ਲੱਗਿਆ ਹੋਇਆ ਵਾ ਬੈਕ ਜਦੋਂ ਟ੍ਰੇਲਰ ਬੈਕ ਲੱਗ ਜਾਂਦਾ ਨਾ ਤਾਂ ਬਾਹਰੋਂ ਹਵਾ ਜਾਂਦੀ ਦੇਖੋ ਉਹ ਨਾਲ ਜਮ੍ਹਾਂ ਲੱਗਿਆ ਦੇਖੋ ਆਏ ਤਾਂ ਤੋਂ ਸਾਰਾ ਕਵਰ ਹੋ ਜਾਂਦਾ ਜਮ੍ਹਾਂ ਵੀ ਨਾ ਬਿਲਕੁਲ ਵੀ ਹਵਾ ਨਹੀਂ ਅੰਦਰ ਜਾਂਦੀ ਅਤੇ ਮੁੜ ਕੇ ਜਦੋਂ ਟ੍ਰੇਲਰ ਇੱਥੇ ਬੈਕ ਲੱਗ ਜਾਂਦਾ ਇਹ 'ਚ ਆਹ ਟਾਇਰ ਲੱਗੇ ਵਾ ਦੇਖੋ ਟ੍ਰੇਲਰ ਡੈਮੇਜ ਨਹੀਂ ਹੁੰਦਾ ਅਤੇ ਆਹ ਜਿਹੜੀ ਪਲੇਟ ਆ ਨਾ ਇਹ ਆਏ ਉੱਠ ਕੇ ਟ੍ਰੇਲਰ ਦੇ ਆਏ ਉੱਠ ਕੇ ਅਤੇ ਆਏ ਪਹਿਲਾਂ ਆਏ ਉੱਠਦੀ ਆ ਇਹ ਜਦੋਂ ਆਹ ਡੋਰ ਚੱਕਿਆ ਜਾਂਦਾ ਆਏ ਚੱਕੀ ਜਾਂਦੀ ਆ ਪਹਿਲਾਂ ਆਹ ਵਾਲੀ ਪਲੇਟ ਮੁੜ ਕੇ ਆਹ ਜਿਹੜੀ ਹੈਗੀ ਥੱਲੇ ਟ੍ਰੇਲਰ ਦੇ ਵਿੱਚ ਡਿੱਗ ਪੈਂਦੀ ਆ ਅਤੇ ਫਿਰ ਆਪਦਾ ਵੀ ਹੈ ਨਾ ਜਿੱਦਾਂ ਫੋਰਕਲੈਫਟ ਨਾਲ ਹੈਗਾ ਜਾਂ ਕਿੱਦਾਂ ਹੈਗਾ ਉਹਦੇ ਨਾਲ ਇਹ ਸਾਰੇ ਕੰਟੇਨਰ ਆ ਥੱਲੇ ਜਿਹੜੀ ਚਾਸੀ ਆਹ 3 ਟਾਇਰਾਂ ਵਾਲੀ ਆ ਥੱਲੇ ਉਹ ਗਾਰਡਰ ਪਾਏ ਹੋਏ ਆ ਉਹ 40 ਫੁੱਟ ਦੀ ਚਾਸੀ ਲਿਖਿਆ ਵਾ ਇਹ ਥੱਲੜੀ ਆਡੀ ਆ ਉਹ ਬਣਿਆ ਤਣਿਆ ਜਦੋਂ ਜਹਾਜ਼ਾਂ ਵਿੱਚ ਕੰਟੇਨਰ ਉਹਦਾ ਬਣਿਆ ਤਣਿਆ ਇਹਦੇ ਉੱਤੇ ਰੱਖ ਦਿੰਦੇ ਆ ਆਹ ਇੱਥੇ ਪਿੰਨਾਂ ਵੀ ਲੱਗੀਆਂ ਹੋਣਗੀਆਂ ਇੱਥੇ ਤਾਂ ਨਹੀਂ ਮਗਰਲੇ ਪਾਸੇ ਪਿੰਨ ਹੁੰਦੀ ਆਹ ਇੱਥੇ ਆਹ ਲੋਕ ਮੇਰੇ ਹਿਸਾਬ ਨਾਲ ਫਸ ਜਾਂਦੇ ਆ ਬਾਕੀ ਵਾਲਾ ਹੁੰਦੇ ਬਾਕੀ ਆਹ ਦੇ ਲੋਕ ਫਸੇ ਆਈ ਥਿੰਕ ਬਾਕੀ ਕੰਟੇਨਰ ਵਾਲਿਆਂ ਨੂੰ ਪਤਾ ਹੈ ਨਾ ਕਿੱਦਾਂ ਦੇ ਲੋਕ ਪਿੱਛੇ ਤਾਂ ਮੈਨੂੰ ਪਤਾ ਪਿੱਛੇ ਉੱਤੇ ਡਿੱਗ ਪੈਂਦੇ ਇਹਦੇ
ਇਹ ਜਾਣੀ ਆਡੀ ਆ ਇਕੱਲਾ ਲੋਹੇ ਵਾਲਾ ਲਾਲ ਜਿਹਾ ਜਗਾੜ ਦਾ ਜਿਹੜਾ ਆਡੀ ਆ ਆਹ ਸਾਰਾ ਬਣਿਆ ਤਣਿਆ ਹੁੰਦਾ ਇਹਨਾਂ ਦਾ ਤਾਂ ਫਿਰ ਕੁਛ ਕਰ ਹੀ ਨਹੀਂ ਸਕਦੇ ਇਹ ਥੱਲਿਓ ਸੈੱਟ ਕੇ ਅਤੇ ਬਾਕੀ ਹੋਰ ਕੰਟੇਨਰ ਹੁੰਦਾ ਜਿਵੇਂ ਸਿੱਪਾਂ ਹੀ ਆਉਂਦੇ ਆ ਅਤੇ ਇਹਦੇ ਉੱਤੇ ਰੱਖ ਦਿੰਦੇ ਆ ਅਤੇ ਅੱਜ ਇੱਥੇ ਜ਼ਿਆਦਾ ਹੈ ਨਾ ਛੁੱਟੀ ਲੋਹੜੀ ਲਾੜੀ ਦਾ ਕਰਕੇ ਤਾਂ ਕਾਹਦੀਆਂ ਛੁੱਟੀਆਂ ਛਾਟੀਆਂ ਇੱਥੇ ਹੈਗੀਆਂ ਅੱਜ ਵੈਸੇ ਰਸ਼ ਘੱਟ ਆ ਇੱਥੇ ਨਹੀਂ ਤਾਂ ਰਸ਼ ਬਹੁਤ ਹੁੰਦਾ ਕਈ ਵਾਰ ਨਾ ਟਰੱਕ ਇੱਥੇ ਪਾਰਕ ਹੋ ਜਾਂਦੇ ਆ ਅਤੇ ਮੁੜ ਕੇ ਇੱਥੇ ਫਿਰ ਟਰੱਕ ਲਾਉਣਾ ਔਖਾ ਹੈ ਉਹ ਸਾਰੇ ਕੰਟੇਨਰ ਖੜ੍ਹੇ ਆ ਕੋਈ ਟਰੱਕ ਮੇਰਾ ਵੀਰ ਲੋਡ ਲੈ ਕੇ ਆਇਆ ਕੋਈ ਚੱਕੀ ਜਾਂਦਾ ਹੈ ਨਾ ਸਾਰਾ ਕੁਛ ਇੱਥੇ ਇੱਥੇ ਵੀ ਦੇਖੋ ਚਾਰ ਡਾਕਾਂ ਬਣੀਆਂ ਹੋਈਆਂ ਅਤੇ ਬਾਕੀ ਇੱਥੇ ਜਿੱਦਾਂ ਬਿਲਡਿੰਗ ਦਾ ਹੁੰਦਾ ਨਾ ਜਿਵੇਂ ਆਪਾਂ ਆਹ ਬਿਲਡਿੰਗ 'ਚ ਆਇਆ ਹੁਣ ਉਹ ਦੇਖੋ ਯੂਨਿਟ ਨੰਬਰ 120 ਲਿਖਿਆ ਹੋਇਆ ਉਹਨਾਂ ਨੇ ਆਪਾਂ ਨੂੰ ਆਹ ਐਡਰੈਸ ਦੇ ਦੇਣਾ ਕਹਿ ਦੇਣਾ ਯੂਨਿਟ ਨੰਬਰ 120 121 ਉਹ ਹੈ 110 110 109 ਬਿਲਡਿੰਗ ਆਹ ਐਡਰੈਸ ਦੇ ਦੇਣਾ ਆਪਾਂ ਇੱਥੇ ਪਹੁੰਚ ਜਾਣਾ ਇੱਥੇ ਉਹ ਕਹਿੰਦੇ ਇੰਨੇ ਨੰਬਰ ਯੂਨਿਟ ਦੇ ਵਿੱਚ ਆ ਜਾਓ ਆਪਾਂ ਫਿਰ ਉੱਥੇ ਜਾ ਕੇ ਨਾ ਛੋਟੇ ਡੋਰ ਥਾਈ ਦੀ ਐਂਟਰ ਕਰਕੇ ਅੰਦਰ ਜਾ ਕੇ ਐਂਟਰੀ ਕਰਵਾ ਕੇ ਨਾ ਅਤੇ ਉਦੋਂ ਬਾਅਦ ਲੋਡ ਕਰ ਲੈਣਾ ਹੁੰਦਾ ਲੋਡ ਤਾਂ ਗਿਆ ਹੋ ਇੱਕ ਹੋਰ ਪੰਗਾ ਪੈ ਗਿਆ ਟ੍ਰੇਲਰ ਦੀ ਨਾ ਆਪਣੀ ਜਿਹੜੀ ਹੈਗੀ ਟੌਪ ਚੋਂਦੀ ਪਈ ਆ ਅਤੇ ਲੋਡ ਆਪਣੇ ਕੋਲ ਹੈਗਾ ਡੱਬਿਆਂ ਵਾਲਾ ਉਹ ਉੱਥੋਂ ਟੌਂਕੇ ਡਿੱਗੀ ਜਾਂਦਾ ਲੋਡ ਆਪਾਂ ਲਿਆ ਚੱਕ ਪਰ ਪੰਗਾ ਹੁਣ ਉਹੀ ਪੈ ਗਿਆ ਟ੍ਰੇਲਰ ਨਾ ਹੁਣ ਮਕੈਨਿਕ ਦੇ ਦਿਖਾ ਕੇ ਆਉਣਾ ਪੈਣਾ ਕਿਉਂਕਿ ਡੱਬੇ ਦਾ ਹੈਗਾ ਪਾਣੀ ਹੁਣ ਦੇਖੋ ਮੀਂਹ ਹਜੇ ਵੀ ਪਈ ਜਾਂਦਾ ਹਟਿਆ ਨਹੀਂ ਬਾਕੀ ਹੁਣ ਮੈਨੂੰ ਆਏ ਲੱਗਦਾ ਜਿਹੜਾ ਟ੍ਰੇਲਰ ਹੈਗਾ ਨਾ ਪਿੱਛੇ ਨੂੰ ਢਾਲ 'ਚ ਖੜ੍ਹਾ ਹੋ ਸਕਦਾ ਪਾਣੀ ਜ਼ਿਆਦਾ ਰੜ ਕੇ ਹੈ ਤਾਂ ਡੈਮੇਜ ਤਾਂ ਚਲੋ ਹੈਗੀ ਆ ਵੀ ਰੜ ਕੇ ਪਾਣੀ ਪਿੱਛੇ ਜ਼ਿਆਦਾ ਜਾਂਦਾ ਕਰਕੇ ਨਾ ਤਾਂ ਕਰਕੇ ਬਾਕੀ ਹੁਣ ਚੱਲ ਦੇਖਦੇ ਹਾਂ ਕਿਹੜਾ ਮਕੈਨਿਕ ਹੁਣ ਦੱਸੂਗਾ ਜਾ ਕੇ ਮਕੈਨਿਕ 'ਤੇ ਲੈ ਕੇ ਜਾਵਾਂਗੇ ਆਪਣਾ ਚੱਕਾ ਉਹ ਮੇਰਾ ਵੀਰਾ ਆਇਆ ਉਹ ਛੋਟੇ ਟ੍ਰੇਲਰ ਆ ਜਿਹੜੇ 20-20 ਫੁੱਟ ਦੇ ਇਹ ਸੌਖੇ ਆ ਨਾ ਮੋੜਨੇ ਮਾਰਨੇ ਪਲਾਹ ਦੇ ਵਿੱਚ ਇਹ ਥੋੜ੍ਹੇ ਜ਼ਿਆਦਾ ਲੰਮੇ ਹੋ ਜਾਂਦੇ ਆ ਇਹ 'ਚ ਪਰ ਸਮਾਨ ਵੀ ਹੋਰ ਵੱਧ ਜਾਂਦਾ ਉਹ ਸਿਟੀ ਪਾਰਕ ਵਾਸਤੇ ਇਹ ਫਿਰ ਜ਼ਿਆਦਾ ਆਪਣੇ ਚੱਲਦੇ ਹੈਗੇ ਅਤੇ ਮਿੱਟੀ ਨਾ ਗਾਰੇ ਨਾ ਰਾਹ ਮਿੱਟੀ ਨਹੀਂ ਹੈਗੀ ਰਾਹ ਜਿਹੜਾ ਸਨੋਹ ਸਨੋਹ ਪੈਂਦੀ ਨਾ ਉਹ ਫਿਰ ਨੂਨ ਲਾਣ ਦਾ ਸੈਂਡ ਸੁੱਟਦੇ ਆ ਵੀ ਰੋਡ 'ਤੇ ਗ੍ਰਿਪ ਬਣੀ ਰਹੇ ਉਹਦਾ ਕਰਕੇ ਲੱਭਿਆ ਵਾ ਉੱਦਾਂ ਪਿੰਡਾਂ ਦੀ ਮਿੱਟੀ ਤਾਂ ਹੈਗੀ ਇੱਥੇ ਵੀ ਪਰ ਘਾਹ ਘੂ ਲਾਏ ਹੈਗੇ ਕਰਕੇ ਤਾਂ ਚਲੋ ਟ੍ਰੇਲਰ ਹੋ ਗਿਆ ਆਪਣਾ ਰੋਡ ਅਤੇ ਹੁਣ ਆਪਾਂ ਤਾਂ ਜੇ ਚੱਲਦੇ ਤਾਂ ਮਕੈਨਿਕ ਕੋਲ ਚੱਲਦੇ ਆ ਬਿਹਣੇ ਮਕੈਨਿਕ ਹੋ ਗਏ ਲਓ ਜੀ ਆਪਾਂ ਆ ਗਏ ਮਕੈਨਿਕ ਸਾਹਿਬ ਕੋਲ ਮਕੈਨਿਕ ਨੇ ਲਾ ਲਈ ਹੁਣ ਤਾਂ ਟੋਪ ਤੋਂ ਨਾ ਚੈੱਕ ਕਰਕੇ ਦੇਣੇ ਆ ਕੀ ਚੱਕਰ ਕੀ ਹੈਗਾ ਲੀਕ ਕਾਹਤੋਂ ਹੈਗਾ ਉਹਨੇ ਲੈ ਲਈ ਆਪ ਨਾਲ ਲਾ ਕੇ ਨਾ ਬੈਨ ਅਤੇ ਹੁਣ ਉੱਤੇ ਚੜ੍ਹ ਕੇ ਦੇਖ ਕੀ ਜਾਂਦਾ ਦੇਣੇ ਕਿੰਨਾ ਕੁ ਟਾਈਮ ਲੱਗੂਗਾ ਹੋ ਸਕਦਾ ਜ਼ਿਆਦਾ ਟਾਈਮ ਨਾ ਲੱਗੇ ਜੇ ਥੋੜ੍ਹੇ ਟਾਈਮ ਦੀ ਜੋਬ ਹੋਈ ਫਿਰ ਕਰਵਾ ਕੇ ਲੈ ਕੇ ਜਾਵਾਂਗੇ ਨਹੀਂ ਫਿਰ ਟ੍ਰੇਲਰ ਦੇ ਵਿੱਚ ਸਮਾਨ ਸਿਫਟ ਕਰਨਾ ਪੈਣਾ ਦੇਖਦੇ ਹਾਂ ਕੀ ਬਣਦਾ ਹੁਣ ਇਹਨੂੰ ਆਪਣੇ ਵੀ ਹੁਣ ਇੰਡੀਆ 'ਚ ਸਿਸਟਮ ਚੱਲ ਪਿਆ ਹੁਣ ਜਿਵੇਂ ਟਰੱਕ ਪਾਇਆ ਵਾ ਨਾ ਇਹਦੇ ਵਿੱਚ ਜਿੱਦਾਂ ਰਾਹ ਦੇ ਵਿੱਚ ਕੋਈ ਟਰੱਕ ਨੂੰ ਪ੍ਰੋਬਲਮ ਆ ਜੇ ਸਰਵਿਸ ਕਾਲ ਕਹਿ ਦਿੰਦੇ ਇੱਥੇ ਇਹ ਸਰਵਿਸ ਕਾਲ 'ਤੇ ਫਿਰ ਉੱਥੇ ਜਾ ਵੜਦੇ ਆ ਅਤੇ ਜਿਹੜੀ ਵੀ ਪ੍ਰੋਬਲਮ ਹੁੰਦੀ ਆ ਆਪਦਾ ਸਾਰਾ ਟੂਲ ਟਾਲ ਜਿਹੜਾ ਕੁਛ ਵੀ ਹੈਗਾ ਜੈੱਕ ਉਹ ਪਿੱਛੇ ਲੱਗਿਆ ਵਾ ਉਹਨੂੰ ਇੰਡੀਆ 'ਚ ਪਤਾ ਨਹੀਂ ਕੀ ਕਹਿੰਦੇ ਆ ਸਾਰਾ ਕੁਛ ਇਹਦੇ ਵਿੱਚ ਆ ਜਿੱਦਾਂ ਟਾਇਰਾਂ ਦਾ ਕੰਮ ਜਿਹੜੇ ਕਰਦੇ ਉਹਨਾਂ ਨੇ ਟਾਇਰਾਂ ਵਾਲੀਆਂ ਬੈਂਡਾਂ ਲਈਆਂ ਅਤੇ ਰਾਹ ਦੇ ਵਿੱਚ ਜਿੱਦਾਂ ਵੀ ਕੋਈ ਪ੍ਰੋਬਲਮ ਆਉਂਦੀ ਆ ਫਿਰ ਉਹਦਾ ਬੰਦਾ ਆ ਨਹੀਂ ਸਕਦਾ ਅਤੇ ਇਹ ਜਾ ਕੇ ਨਾ ਆਪ ਉੱਥੇ ਜਾ ਕੇ ਫਿਰ ਠੀਕ ਕਰਿਆ ਹੁੰਦੇ ਆ ਆਮ ਹੀ ਇੱਥੇ ਹੁਣ ਆਪਣੀ ਇੰਡੀਆ 'ਚ ਵੀ ਇਹ ਚੀਜ਼ ਚੱਲ ਪਈ ਹੁਣ ਉਹ ਝੱਕਾ ਪੈ ਗਿਆ ਇੱਧਰ ਮੇਰਾ ਟਰੱਕ ਖੜ੍ਹਾ ਉੱਧਰ ਉਹ ਆ ਗਿਆ ਉੱਧਰ ਬਾਈ ਦਾ ਖੜ੍ਹਾ ਚੱਲਿਆ ਵੀਰ ਫਿਰ ਦੇਖ ਲਓ ਜਿਹਨੇ ਮਕੈਨਿਕ ਹੀ ਕਰਨੀ ਆ ਵਧੀਆ ਕੰਮ ਆ ਬਈ ਦੱਸ ਦਿਓ ਕਮੈਂਟ ਕਰ ਦਿਓ ਜੇ ਕਿਸੇ ਨੇ ਕਰਨੀ ਹੈ ਆਪਾਂ ਵੀਰ ਨਾਲ ਮਿਲਾ ਲਾਂਗੇ ਵੀ ਕਿੱਦਾਂ ਮਕੈਨਿਕ ਦਾ ਕੀ ਹਿਸਾਬ ਕਿਤਾਬ ਹੈਗਾ ਜੀ
ਇੱਧਰ ਟਰੱਕ ਦਾ ਬੈਠਾ ਪਚੱਕਾ ਇੱਧਰ ਦੇਖੋ ਹੋ ਟਰੱਕ ਧੋਈ ਜਾਂਦੇ ਆ ਮੀਂਹ ਦੇ ਵਿੱਚ ਸਾਹਮਣੇ ਆਹ ਟੂ ਵਾਲਾ ਹੁੰਦਾ ਜੇ ਕੋਈ ਖਰਾਬ ਹੋ ਜਾਵੇ ਟਰੱਕ ਇਹ ਟੰਗ ਕੇ ਲੈ ਕੇ ਆਉਂਦੇ ਆਪਣੇ ਟੋਚਨ ਪਾ ਕੇ ਲਿਆਉਂਦੇ ਨਾ ਆਹ ਫਿਰ ਟੂ ਟਰੱਕ ਹੁੰਦਾ ਇਹਦੇ ਪਿੱਛੇ ਟਰੱਕ ਇਹ ਹੁਣ ਇੱਕ ਐਕਸੀਡੈਂਟ ਵਾਲਾ ਟਰੱਕ ਹੋਇਆ ਵਾ ਸੀ ਉਹ ਲੈ ਕੇ ਆਇਆ ਇੱਥੇ ਮਕੈਨਿਕ ਦੇ ਉਹ ਸਾਹਮਣੇ ਟਰੱਕ ਧੋਈ ਜਾਂਦੇ ਯਾਰਡ ਦੇ ਵਿੱਚ ਮੀਂਹ ਪਈ ਜਾਂਦਾ ਪਰ ਫਿਰ ਵੀ ਹੁਣ ਟਾਈਮ ਜਿਵੇਂ ਲੱਗਦਾ ਉਵੇਂ ਧੋਈ ਜਾਂਦੇ ਆ ਉਹ ਸਾਹਮਣੇ ਧੋਂਦੇ ਦੇਖੋ ਟੋਪ ਟਾਇਰ ਵਾਸ਼ਿੰਗ ਉੱਧਰ ਹੋਰ ਸੀਗੇ ਅੱਜ ਟੋਪ ਉਹ ਲੱਗਿਆ ਵਾ ਮੀਂਹ ਦੇ ਵਿੱਚ ਬਾਈ ਜਿਹੜੇ ਮੁੜ ਗਿਆ ਇੱਕ ਇੱਧਰ ਆ ਗਿਆ ਜੇ ਐਮ ਜੀ ਆਹ ਇੱਕ ਹੋਰ ਵੀਰ ਆ ਗਿਆ ਟ੍ਰੇਲਰ ਲੈ ਕੇ ਹੁਣ ਉਹ ਉੱਥੇ ਪਾਰਕ ਕਰੂਗਾ ਪਾਰਕਿੰਗ ਪਈ ਆ ਉਹ ਪਈ ਆ ਟਰੱਕ ਆਪਣਾ ਗਲਤ ਪਾਰਕ ਹੋਇਆ ਵਾ ਥੋੜ੍ਹਾ ਜਿਹਾ ਨਾ ਤਾਂ ਕਰਕੇ ਆ ਉਹ ਪਾਰਕਿੰਗ ਖਾਲੀ ਪਈ ਆ ਦੇਖੋ ਵੀ ਜਿਹੜੀ ਮੈਂ ਦਿਖਾਉਂਦਾ ਸੀਗਾ ਨਾ ਬੈਂਡ ਦੇ ਵਿੱਚ ਸਾਰੇ ਟੂਲ ਹੁੰਦੇ ਆ ਦੇਖੋ ਇੱਕ ਜਿਵੇਂ ਆਪਣੇ 407 ਜਿਹਾ ਚੱਲਦਾ ਨਾ ਦੇਖੋ ਸਾਰਾ ਜਰਨੇਟਰ ਪਾਣੀ ਵਾਲਾ ਆਹ ਸਾਰੀਆਂ ਚਾਬੀਆਂ ਹੋ ਗਈਆਂ ਗਲੀਸ ਗੰਨਾਂ ਹੋ ਗਈਆਂ ਠੀਕ ਆ ਆਹ ਪਤਾ ਨਹੀਂ ਕੀ ਇੰਜਣ ਜਿਹਾ ਇੱਕ ਰੱਖਿਆ ਵਾ ਉਹ ਛੋਟੇ ਜੈਂਡੋਰ ਜਾਂ ਨਾਲ ਹੀ ਪਾਰਟ ਸਾਰੇ ਰੱਖੇ ਵਿਆ ਤਾਂ ਵਧੀਆ ਚੀਜ਼ ਯਾਰ ਜਿੱਤੇ ਮੰਨ ਕੇ ਚਲੋ ਆਪਾਂ ਵੀ ਹੁਣ ਦੁਕਾਨ ਖੋਲਦੇ ਹਾਂ ਨਾ ਉਹਦਾ ਰੈਂਟ ਕਰਨਾ ਆਪਣੇ ਚਲੋ ਪੱਕਾ ਟਿਕਾਣਾ ਬਣ ਜਾਂਦਾ ਇਹ ਆਏ ਆ ਜਿਵੇਂ ਰਾਹ ਦੇ ਵਿੱਚ ਕੋਈ ਚੀਜ਼ ਖਰਾਬ ਹੋ ਗਈ ਆਏ ਨਹੀਂ ਹੈਗੇ ਮਸ਼ੀਨਰੀ ਵਾਲੇ ਨੂੰ ਉੱਥੇ ਜਾਣਾ ਪੈਂਦਾ ਇਹਨਾਂ ਨੇ ਲੈ ਕੇ ਬੈਨ ਉੱਥੇ ਜਾ ਵੜਨਾ ਅਤੇ ਉੱਥੇ ਉਹਨੂੰ ਵੀ ਸੌਖਾ ਹੈਗਾ ਅਤੇ ਇਹਨਾਂ ਨੂੰ ਵੀ ਸੌਖਾ ਹੈਗਾ ਚਾਹੇ ਆਪਦਾ ਸਾਰੀ ਦੁਕਾਨ ਇਹਦੇ ਵਿੱਚ ਹੀ ਹੈਗੇ ਜਿੱਥੇ ਮਰਜ਼ੀ ਤੁਰਦੀ ਫਿਰਦੀ ਦੁਕਾਨ ਕਹਿ ਸਕਦੇ ਆਪਾਂ ਵੀ ਤੁਰਦੀ ਫਿਰਦੀ ਦੁਕਾਨ ਹੈਗੀ ਆ ਦੇਖੋ ਛੋਟਾ ਜਿਹਾ ਟਰੱਕ ਆ ਅਤੇ ਇਹਦੇ ਵਿੱਚ ਹੀ ਸਾਰਾ ਕੁਝ ਹੂਜਾਂ ਹਾਜਾਂ ਲੱਗੀਆਂ ਦੇਖੋ ਸਾਰਾ ਕੁਛ ਇਹਦੇ ਵਿੱਚ ਹੈਗਾ ਚੱਲਦੀ ਫਿਰਦੀ ਦੁਕਾਨ ਹੀ ਆਪਾਂ ਕਹਿ ਸਕਦੇ ਹਾਂ ਹੁਣ ਇੱਥੇ ਲਾ ਕੇ ਤਾਹਾਂ ਚੜ੍ਹਨਾ ਜਿਹੜਾ ਲੀਕ ਹੈਗਾ ਉਹਦੇ ਉੱਤੇ ਗਲੂ ਕਰਨੀ ਆ ਦੇਖਦੇ ਜੇ ਕੰਮ ਚੱਲ ਗਿਆ ਤਾਂ ਠੀਕ ਆ ਨਹੀਂ ਤਾਂ ਫਿਰ ਦੁਬਾਰਾ ਕਰਨਾ ਪੈਣਾ ਇੱਕ ਉਹ ਕੰਮ ਆ ਦੇਖੋ ਪਾਓ ਟਰੱਕ ਧੋਣ ਵਾਲਾ ਹੈ ਨਾ ਪਾਣੀ ਨਾਲ ਟਰੱਕ ਧੋਲੋ ਕਾਰਾਂ ਧੋਲੋ ਦੇਖੋ ਉਹਨਾਂ ਦੀ ਵੀ ਟੋਪ ਟਾਇਰ ਵਾਸ਼ਿੰਗ ਹੈ ਨਾ ਟੋਪ ਟਾਇਰ ਆ ਅਤੇ ਵੀ ਚੱਲਦੀਆਂ ਫਿਰਦੀਆਂ ਦੁਕਾਨਾਂ ਹੀ ਯਾਰ ਐਂ ਕੰਮ ਲੋਕਾਂ ਦੇ ਇੱਥੇ ਖੋਲ੍ਹੇ ਵਿਆ ਹੁਣ ਇੱਥੇ ਟਰੱਕ ਧੋਣ ਵਾਸਤੇ ਜੇ ਆਪਾਂ ਨੂੰ ਇੱਥੇ ਟਾਈਮ ਤੁਹਾਨੂੰ ਪਤਾ ਹੀ ਆ ਹੈ ਨਾ ਖਿੱਚਵਾਂ ਹੁੰਦਾ ਸਾਰਾ ਹੁਣ ਜਿੰਨੇ ਇੱਥੇ ਟਰੱਕ ਹੈਗਾ ਯਾਰਡ ਵਾਲਿਆਂ ਨੂੰ ਸੱਦ ਲੈਣ ਜਿਹਨੇ ਜਿਹਨੇ ਆਪਦਾ ਟਰੱਕ ਧੋਣਾ ਆਪਦਾ ਟਰੱਕ ਧੋ ਦਿੰਦੇ ਇੱਥੇ ਅਤੇ ਬੰਦੇ ਨੂੰ ਜਾਣੀ ਚੱਲ ਕੇ ਆਪ ਨੂੰ ਜਾਣ ਦੀ ਲੋੜ ਨਹੀਂ ਪੈਂਦੀ ਇਹਨਾਂ ਦੀ ਕਿਉਂਕਿ ਜੋਬ ਹੀ ਇਹ ਆ ਨਾ ਉਹਨਾਂ ਨੂੰ ਦੁਕਾਨ ਦਾ ਰੈਂਟ ਪੈਣਾ ਉਹਨਾਂ ਨੇ ਇਕੱਲਾ ਇੱਕ ਜਿਹੜਾ ਲਿਆ ਹੈ ਗੱਡੀ ਲਈ ਹੋਈ ਆ ਆਉਣ ਜਾਣ ਨੂੰ ਪਰ ਜਿੱਥੇ ਵੀ ਤੁਹਾਡਾ ਟਰੱਕ ਹੈਗਾ ਇਹਨਾਂ ਨੇ ਜਾ ਕੇ ਉੱਥੇ ਤੁਹਾਡਾ ਟਰੱਕ ਧੋਇਆ ਚੱਲਦੀਆਂ ਫਿਰਦੇ ਇੱਕ ਹੁਣ ਚੱਲਦੀ ਫਿਰਦੀ ਦੁਕਾਨ ਉਹ ਖੜੀ ਆ ਅਤੇ ਇੱਕ ਆਹ ਖੜੀ ਜਿਹੜੀ ਤੁਹਾਨੂੰ ਦਿਖਾ ਕੇ ਹਟਿਆ ਦੇਖੋ ਮੀਂਹ ਪਈ ਜਾਂਦਾ ਮੀਂਹ ਦੇ ਵਿੱਚ ਹੀ ਨਾ ਕੰਮ ਇੱਦਾਂ ਦੇ ਹੈਗੇ ਇੱਥੇ ਦੇਖੋ ਮੀਂਹ ਦੇ ਵਿੱਚ ਹੀ ਲੱਗੇ ਪਏ ਅਤੇ ਆਹ ਖੜੇ ਜੀ ਪਿੱਕੇ ਜਿਹਨੂੰ ਕਹਿ ਦਿੰਦੇ ਆ ਪਿੱਕਾ ਇਹ 4x4 ਆ ਪਿੱਛੇ ਦੇਖੋ ਡਬਲ ਐਕਸਲ ਇੰਨਾ ਜ਼ੋਰ ਹੁੰਦਾ ਨਾ ਇਹਦੇ ਵਿੱਚ ਉਹ ਪਿੱਛੇ ਟਰਾਲੀ ਪਾਈ ਵੀ ਆ ਇਹ ਹੋ ਗਈ ਟਰਾਲੀ ਘੱਟੋ ਘੱਟ 14 ਫੁੱਟ ਹੀ ਆ 14-15 ਤਿੰਨ ਟਾਇਰ ਇਹਦੇ ਲੱਗੇ ਆ ਇਹਦੇ ਵਿੱਚ ਜਿੱਦਾਂ ਛੋਟੀ ਬਹੁਤੀ ਕਰੇਨ ਲੱਦ ਕੇ ਆਪਦਾ ਇਹਨਾਂ ਦਾ ਕੰਮ ਚਲਾਇਆ ਹੋਣਾ ਇਹਨਾਂ ਦਾ ਅਤੇ ਦੇਖੋ ਹੁੱਕ ਲੱਗੀ ਵੀ ਆ ਹੁੱਕ ਲਾ ਕੇ ਨਾਲ ਦੇਖੋ ਸੰਗਲ ਵੀ ਪਾਏ ਹੋਏ ਯਾਰ ਵੀ ਜੇ ਹੁੱਕ ਟੁੱਟ ਗਈ ਸੇਫਟੀ ਵਾਸਤੇ ਵੀ ਤੁਹਾਡੇ ਸੰਗਲ ਜਿਹੜੇ ਹੈਗੇ ਨਾ ਨਾਲ ਹੈਗੇ ਆ ਅਤੇ ਆਹ ਕੋਈ ਹੁੰਦਾ ਮੇਰੇ ਹੁਣ ਤਾਰ ਜਿਹੜੀ ਪਾਈ ਨਾ ਕੋਈ ਸੈਂਸ ਨਾਲ ਆ ਜਿਹੜੇ ਪਿੱਛੇ ਇੰਡੀਕੇਟਰ ਜਾਗਦੇ ਆ ਉਹਦਾ ਪਲੱਗ ਦਿੱਤਾ ਹੋਇਆ ਪਿੱਛੇ ਸਾਰਾ ਕੁਛ ਬਣਿਆ ਵਾ ਜਗਾੜ ਆ ਇਹਦੀ ਲਾਈਸੈਂਸ ਪਲੇਟ ਵੀ ਹੋਊ ਨੰਬਰ ਪਲੇਟ ਜਿਹਨੂੰ ਆਪਾਂ ਕਹਿ ਦਿੰਦੇ ਨੰਬਰ ਪਲੇਟ ਤੋਂ ਬਣਾਉਣਾ ਇੱਥੋਂ ਆਪਾਂ ਕੁਛ ਚਲਾ ਹੀ ਨਹੀਂ ਸਕਦੇ ਨੰਬਰ ਪਲੇਟ ਵੀ ਹੋਊਗੀ ਦੇਖੋ ਨਹੀਂ ਇਹਦੀ ਨਹੀਂ ਥੱਲੇ ਹੋਊਗੀ ਪਰ ਨੰਬਰ ਪਲੇਟ ਹੋਣੀ ਚਾਹੀਦੀ ਹੈ ਨੰਬਰ ਪਲੇਟ ਤੋਂ ਬਿਨਾਂ ਆਪਾਂ ਦੇਖੋ ਕਿੰਨੀ ਲੰਮੀ ਆ ਟ੍ਰੇਲਰ ਜਿੰਨੀ ਤਾਂ ਲੰਮੀ ਟਰੱਲ ਵੀ ਬਣ ਗਈ ਉਹ ਫੋਰਕਲੈਫਟ ਨਾ ਬਾਈ ਚੱਕੀ ਜਾਂਦਾ ਇੰਜਣ ਮੀਂਹ ਨਾ ਪਵੇ ਨਹੀਂ ਤਾਂ ਜਾਂਦੀ ਜਾਂਦੀ ਸੁੱਕ ਜੂਗੀ ਮੀਂਹ ਤਾਂ ਕੋਈ ਨਾ ਬੰਦ ਕਰਾ ਦਾਂਗੇ ਜਿਵੇਂ ਅੱਗੇ ਨਹੀਂ ਵਿਆਹ ਵੇਲੇ ਕਹਿੰਦੇ ਤਵਾ ਭਾਂਡਾ ਸੁੱਟ ਦਿਓ ਹੋਣੀ ਤਵੀ ਕਹਿੰਦੇ ਹੁੰਦੇ ਪ੍ਰਾਂਤ ਸੁੱਟ ਦਿਓ ਹੋਣੀ ਪੁੱਠੀ ਕਰਕੇ ਵਿਹੜੇ 'ਚ ਮੀਂਹ ਰੁਕ ਜਾਂਦਾ ਉਵੇਂ ਆਪਾਂ ਸਟਾ ਦੇਣੀ ਹੁਣ ਘੰਟਾ ਖੰਡ ਨਿਕਲ ਗਿਆ ਕੰਮ ਚੱਲ ਜਾਣਾ ਪਾਣੀ ਆਉਂਦਾ ਪਿੱਛੇ ਨੂੰ ਢਲਾਨ 'ਤੇ ਖੜਾ ਨਾ ਤਾਂ ਉਹ ਤਾਂ ਕਿ ਉੱਪਰ ਉਹਦੇ ਵੀ ਤਾਂ ਤੋਂ ਡੈਮ ਪਰ ਇਹਦੇ ਵਿੱਚ ਤਾਂ ਪਾਣੀ ਨਹੀਂ ਜਾਂਦਾ ਇਹਦੇ ਵਿੱਚ ਤਾਂ ਕਰਕੇ ਲੋਕ ਕਰ ਗਿਆ ਨਾ
ਤੇਰਾ ਤਾਂ ਡੰਗ ਸਾਰਦਾ ਮਕੈਨਿਕ ਨੇ, ਕਹਿੰਦਾ ਵੀ ਟਾਈਮ ਉਹਨੂੰ ਜ਼ਿਆਦਾ ਲੱਗਣਾ, ਮੈਂ ਕਿਹਾ ਜਿੱਦਣ ਵਿਹਲਾ ਹੋਇਆ ਨਾ ਉੱਦਣ ਟ੍ਰੇਲਰ ਛੱਡ ਦੂੰਗਾ, ਅਤੇ ਕਰਤਾ ਗਿਰਾ ਜੱਟ ਸੌਦਾ ਵਰਤਦਾ ਗਿਰਾ, ਕਹਿੰਦਾ ਤੇਰਾ ਗੇੜਾ ਲੱਗ ਜੂ। ਅਤੇ ਇਹ ਸੀ ਅੱਜ ਦਾ ਬਲੌਗ, ਅਤੇ ਫਿਰ ਆਪਾਂ ਨਵੇਂ ਬਲੌਗ 'ਚ ਮਿਲਦੇ ਹਾਂ ਦੁਬਾਰਾ ਫਿਰ, ਉਦੋਂ ਤੱਕ ਧੰਨਵਾਦ।